ਸਵਾਗਤ ਹੈ ਜੀ ਸਾਡੇ ਚੈਨਲ ਤੇ। ਵੀਡੀਓ ਨੂੰ ਲਾਈਕ ਕਰੋ ਅਤੇ ਥੱਲੇ ਦਿੱਤੇ ਲਾਲ ਬਟਨ ਨੂੰ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਇਸ ਬੈਲ ਆਈਕਨ ਨੂੰ ਦਬਾਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ ਅਤੇ ਤੁਸੀਂ ਵੀ ਸਾਡੇ ਚੈਨਲ ਦੇ ਮੈਂਬਰ ਬਣ ਸਕੋ ਬਿਲਕੁਲ ਫ੍ਰੀ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਲਕਮ ਟੂ ਨਿਊ ਵਲੌਗ। ਤੇ ਅੱਜ ਕੰਮ ਹੈ ਥੋੜਾ ਜਿਹਾ, ਮੋਟਰਸਾਈਕਲ ਦੀ ਕਰਾਉਣੀ ਸਰਵਿਸ। ਵੀਡੀਓ ਨੂੰ ਲਾਈਕ ਕਰ ਦਿਓ ਜਿਨ੍ਹਾਂ ਨੇ ਨਹੀਂ ਕੀਤਾ ਹਾਲੇ ਤੱਕ, ਤੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰੋ। ਅੱਜ ਆਹ ਚੀਜ਼ ਕੱਢੀ ਮੈਂ ਬੜੀ ਦੇਰ ਬਾਅਦ। ਆਹ ਵੇਖੋ, ਇਹ ਮੈਂ ਨਵਾਂ ਲਿਆ ਸੀ ਜਦੋਂ ਅਸੀਂ ਬਣਾਉਂਦੇ ਹਾਂ ਨਾ ਸ਼ੋਰਟ ਫਿਲਮਾਂ। ਜਿਨ੍ਹਾਂ ਨੇ ਵੇਖੀਆਂ ਹੁਣ ਉਹਨਾਂ ਨੂੰ ਤਾਂ ਪਤਾ ਹੋਣਾ। ਉਦੋਂ ਮੈਂ ਕੀਤਾ ਸੀ ਇਹਨੂੰ ਬਾਏ, ਮੈਂ ਤੇ ਯੂਵੀ ਪ੍ਰੋਡਕਸ਼ਨ ਨੇ, ਯੁਗਰਾਜ ਨੇ। ਉਹਨੂੰ ਤੁਸੀਂ ਵੇਖਿਆ ਹੀ ਹੋਣਾ ਮੇਰੀਆਂ ਸ਼ੋਰਟ ਫਿਲਮਾਂ 'ਚ। ਤੇ ਅੱਜ ਇਹਨੂੰ ਮੈਂ ਬੜੇ ਚਿਰ ਬਾਅਦ ਕੱਢਿਆ ਹੈ, ਯਾਦਾਂ ਤਾਜ਼ੀਆਂ ਡਿਆਂ ਕਰਨ ਇਹਨੂੰ ਕੱਢ ਕੇ। ਤੇ ਚੱਲਦੇ ਆ ਫਿਰ। ਉਹ ਬਾਈਕ ਦੀ ਸਰਵਿਸ ਤੇ ਗਈ ਸੀ ਹੋ, ਤੇ ਉਹ ਵਾਲਾ ਵਲੋਗ ਸ਼ੂਟ ਕੀਤੇ ਨੂੰ ਮੈਨੂੰ ਅੱਜ ਹਫਤਾ ਇੱਕ ਹੋ ਹੀ ਗਿਆ ਤਕਰੀਬਨ। ਤੇ ਉਹ ਵਾਲਾ ਵਲੋਗ ਮੈਂ ਉਦੋਂ ਕੰਟੀਨਿਊ ਨਹੀਂ ਕਰ ਪਾਇਆ ਕਿਉਂਕਿ ਜਿੱਦਣ ਮੈਂ ਉਹ ਵਾਲਾ ਵਲੋਗ ਸ਼ੂਟ ਕਰ ਰਿਹਾ ਸੀ ਤੇ ਹਲੇ ਅੱਧਾ ਵੀ ਨਹੀਂ ਸੀ ਕੀਤਾ, ਥੋੜਾ ਜਿਹਾ ਕੀਤਾ ਸੀ, ਤੁਸੀਂ ਦੇਖ ਹੀ ਲਿਆ। ਤੇ ਉਦੋਂ ਯੁਗਰਾਜ ਜਿਹੜੇ ਮੇਰੀਆਂ ਵੀਡੀਓਜ਼ ਦੇ ਵਿੱਚ ਆਉਂਦੇ ਹੁੰਦੇ ਸੀ, ਜਿਨ੍ਹਾਂ ਦੀ ਇੰਸਟਾਗ੍ਰਾਮ ਆਈਡੀ ਯੂਵੀ ਪ੍ਰੋਡਕਸ਼ਨ ਹੈ, ਤੇ ਉਹਨਾਂ ਦਾ ਹੋ ਗਿਆ ਸੀ ਉਦੋਂ ਐਕਸੀਡੈਂਟ। ਤਾਂ ਕਰਕੇ ਮੈਂ ਵਲੋਗ ਉਹ ਵਾਲਾ ਕੰਟੀਨਿਊ ਨਹੀਂ ਕਰ ਪਾਇਆ। ਸੋ ਅੱਜ ਉਹ ਵਾਲਾ ਵਲੋਗ ਮੈਂ ਡਿਆ ਅਪਲੋਡ ਕਰਨ, ਐਡਿਟ ਕਰ ਰਿਹਾ। ਤੇ ਉਸ ਤੋਂ ਅੱਗੇ ਮੈਂ ਅੱਜ ਵੀ ਵਲੋਗ ਜਿਹੜਾ ਸ਼ੂਟ ਕੀਤਾ ਹੈ ਤੇ ਉਹ ਵੀ ਤੁਸੀਂ ਦੇਖੋ। ਤੇ ਤਾਂ ਕਰਕੇ ਫਿਰ 10 ਦਿਨ ਹੋ ਗਏ ਵੀਡੀਓ ਅਪਲੋਡ ਹੋਈ ਨੂੰ, ਤੇ ਵੀਡੀਓ ਵੀ ਤਾਂ ਕਰਕੇ ਅਪਲੋਡ ਨਹੀਂ ਹੋ ਪਾਈ। ਸੋ ਅੱਜ ਮੈਂ ਕਰ ਰਿਹਾ ਹੁਣ, ਤੇ ਹੁਣ ਤੋਂ ਰੈਗੂਲਰ ਵਲੋਗ ਹੋਣਗੇ। ਸੋ ਦੇਖੋ, ਵਲੋਗ ਨੂੰ ਇੰਜੋਏ ਕਰੋਗੇ। ਜੈਕਟਾਂ ਪੈ ਗਈਆਂ, ਠੰਡ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਅੱਜ ਸਾਰਾ ਦਿਨ ਧੁੱਪ ਨਹੀਂ ਚੜੀ, ਏਦਾਂ ਬੱਦਲ ਹੀ ਰਿਹਾ ਅੱਜ। ਹੁਣ ਧੋਖਾ ਆ ਗਿਆ। ਇੱਥੇ ਲਿਖਿਆ ਤਾਂ ਹੈਗਾ ਏਅਰਟੈਲ ਦੀ 2 GB, ਪਰ ਹੁਣ ਮਿਲਦੀ ਨਹੀਂ, ਹੁਣ ਬੰਦ ਕਰ ਦਿੱਤੀ ਗਈ ਹੈ ਕਿਉਂਕਿ ਏਅਰਟੈਲ ਵੀ ਕਹਿੰਦਾ ਤੁਸੀਂ ਬਹੁਤ ਨਜ਼ਾਰੇ ਲੱਲੇ, ਹੁਣ ਖਾਓ ਏਦਾਂ ਹੀ। ਹੁਣ 2 GB ਨਹੀਂ ਮਿਲਦੀ, ਇਸ ਲਈ ਬਹੁਤ ਘਾਟਾ ਪੈ ਗਿਆ। ਬਹੁਤ 2 GB ਲਈ ਪਹਿਲਾਂ। ਅੱਜ ਵਲੋਗ ਬਹੁਤ ਦਿਨਾਂ ਬਾਅਦ ਆ ਰਿਹਾ ਕਿਉਂਕਿ ਯੂਵੀ ਪ੍ਰੋਡਕਸ਼ਨ ਜਿਹੜੇ ਯੁਗਰਾਜ ਸਾਡੀ ਵੀਡੀਓ 'ਚ ਆਉਂਦੇ ਹੁੰਦੇ ਸੀ, ਉਹਨਾਂ ਦਾ ਐਕਸੀਡੈਂਟ ਹੋਇਆ ਸੀ ਕੁਝ ਦਿਨ ਪਹਿਲਾਂ। ਤੇ ਉਦੋਂ ਮੈਂ ਵਲੋਗ ਨਹੀਂ ਪਾ ਪਾਇਆ, ਤੇ ਹੁਣ ਵਲੋਗ ਆਇਆ ਕਰਨਗੇ। ਹੁਣ ਉਹ ਬਿਲਕੁਲ ਠੀਕ ਆ, ਤੇ ਫਿਰ ਆਪਣਾ ਵਲੋਗ ਵੀ ਹੁਣ ਜਾਰੀ ਰਹੂਗਾ। ਸੋ ਹੁਣ ਖੇਡਣ ਚੱਲੇ ਆਪਾਂ। ਬੋਲਰ ਗੁਰਮੈਕ ਸਿੰਘ ਹੁਣ ਬੋਲਿੰਗ ਕਰਾਉਣ ਲੱਗੇ। ਤੇ ਕਿੰਨੇ ਟਾਰਗੇਟ ਕਿੰਨੇ ਦਾ? 37 ਦਾ ਟਾਰਗੇਟ ਮਾਰ ਕੇ। ਤੇ ਹੁਣ ਆ ਗੁਰਮੈਕ ਆਊਟ ਹੋ ਗਿਆ 8 ਰਨ ਮਾਰ ਕੇ। ਤੇ ਹੁਣ 37 ਦਾ ਟਾਰਗੇਟ ਹੈ, ਤੇ ਫਿਲਟਰ ਬਸ 3 ਹੀ ਆ, 2 ਸੱਚ ਛੱਕਾ ਬਣਦਾ ਈ। ਦੂਜਾ ਰਨ ਪਲੇਅਰ ਗੁਰਮੈਕ ਸਿੰਘ। ਸਾਡੇ ਉਹ ਇੱਕ ਮੈਚ ਹੋ ਗਿਆ ਤੇ ਉਹ ਚ ਅਸੀਂ ਕਰ ਲਈ ਜਿੱਤ ਹਾਸਲ ਸਾਡੀ ਟੀਮ ਨੇ। ਹੁਣ ਦੂਜਾ ਮੈਚ ਚੱਲਣ ਡਿਆ, ਸਾਡੀ ਬੈਟਿੰਗ ਫੇਰ, ਤੇ ਮੈਚ ਡਿਆ ਖੇਡਣ। ਇਹਦੇ ਛੱਕੇ ਤੁਸੀਂ ਸਰਵਣ ਕਰੋ ਹੁਣ। ਓਹੋ, ਨਾ ਉਹ ਲਾਲਚ ਚ ਨਾ ਮੈਕ, ਲਾਲਚ ਚ ਨਾ ਉਹ ਦੂਜੇ ਰਨ ਦੇ ਚੱਕਰ ਚ ਆਊਟ ਹੋ ਜਾਏਗਾ। ਐਰ ਕੀ ਫੇਰ ਜਿੱਤ ਹਾਸਲ ਕਰਨੀ ਆਪਾਂ। ਸ਼ਾਵਾ 4 ਰਨ। ਓ ਛੱਕਾ, ਓ ਮਾਈ ਗੋਡ, ਓ ਸ਼ਾਵਾ ਐਂਡ ਵੈਰੀ ਬਿਗ ਛੱਕਾ ਇਨ ਦਿਸ ਗਰਾਊਂਡ। ਪਲੇਅਰ ਸੰਨਿਆਸ ਲੈ ਕੇ ਆਇਆ। ਕਿੰਨੇ ਰਨ? 2 ਓਵਰ 37 ਰਨ। 2 ਓਵਰ 37 ਰਨ ਮਾਰ ਕੇ ਬਹੁਤ ਹੀ ਵਧੀਆ ਛੱਕੇ ਮਾਰ ਕੇ ਤਗੜੇ ਵੱਡੇ ਛੱਕੇ ਮਾਰ ਕੇ ਸੰਨਿਆਸ ਲੈ ਕੇ ਆਇਆ। ਇੱਥੇ 2-2 ਓਵਰ ਹਰ ਖਿਡਾਰੀ ਨੂੰ ਮਿਲਦੇ ਆ, ਭਾਵੇਂ ਉਹ ਆਊਟ ਹੋਇਆ ਭਾਵੇਂ ਨਹੀਂ ਹੋਇਆ। ਮੀਂਹ ਆ ਗਿਆ, ਅਸੀਂ ਬੈਟਿੰਗ ਲੈ ਲਈ ਬਸ। ਚੰਗ ਵਧੀਆ ਟਾਈਮ ਤੇ ਆਇਆ ਨਾ। ਹੁਣ ਆਪਾਂ ਭੱਜ ਜਾਣਾ ਘਰ ਨੂੰ। ਇਹ ਵਧੀਆ ਟਾਈਮ ਤੇ ਮੀਂਹ ਆ ਗਿਆ, ਜੈਕਟਾਂ ਵੀ ਪੈ ਗਈਆਂ। ਹੁਣ ਆਪਾਂ ਬੈਟਿੰਗ ਨਹੀਂ ਦੇਣੀ। ਸਾਡੀ ਬੈਟਿੰਗ ਹਲੇ ਚੱਲਣ ਦੀ, ਮੀਂਹ ਆ ਗਿਆ ਹੁਣ। ਆਏ ਮੀਂਹ ਹੋਰ ਆਏਗਾ, ਭੱਜੀਏ ਅਸੀਂ ਬੈਟਿੰਗ ਲੈ ਕੇ। ਓ ਯਾਰ ਕੀ ਕਰਦੇ ਆ, ਛੱਕਾ ਮਾਰ। ਓਏ ਮੈਂ ਗੱਲ ਸੁਣ ਰਿਹਾ, ਗੱਲ ਸੁਣ ਇਧਰ ਆ। ਛੱਕੇ ਛੱਕੇ ਭਾਈ ਨਾ ਹੀ ਮਾਰ ਤੇ ਓਵਰ ਮਿਸ ਕਰ, ਮੀਂਹ ਮੂੰਹ ਆ ਜੇ ਤੇ ਚੱਲੀਏ ਬੈਟਿੰਗ ਲੈ ਕੇ ਘਰ ਨੂੰ ਟਾਈਮ ਨਾਲ। ਜੈਕਟਾਂ ਜੂਟਾਂ ਪਾ ਲਈਏ, ਠੰਡ ਫੇਰ ਹੋ ਗਈ ਆ।
ਆਊਟ ਹੋ ਗਿਆ ਫੇਰ ਆ ਗਿਆ ਵਾਪਸ ਸੱਚ ਆਊਟ ਨਹੀਂ ਨਾ ਹੋਇਆ ਇਹ ਫੇਰ ਵਾਪਸ ਆ ਗਿਆ ਕਿਉਂਕਿ ਇਹ ਆਊਟ ਨਹੀਂ ਹੋਇਆ ਇਹਨੇ ਸੰਨਿਆਸ ਲਿਆ ਸੀ ਫਿਰ ਜਿਹੜੇ ਖਿਡਾਰੀ ਹੈਗੇ ਸੀ ਉਹ ਮੈਂ ਤੇ ਉਹ ਆਊਟ ਹੋ ਗਏ ਤੇ ਹੁਣ ਇਹ ਫੇਰ ਵਾਪਸ ਆ ਗਿਆ ਹੁਣ ਫੇਰ ਬੈਟਿੰਗ ਕਰਕੇ 50 ਰਨਾਂ ਦਾ ਟਾਰਗੇਟ ਦੇ ਕੇ ਚੁੱਪ ਕਰ ਓਏ ਮੈਨੂੰ ਬਣਾਉਣ ਦੇ ਤੇ 50 ਰਨਾਂ ਦਾ ਟਾਰਗੇਟ ਦੇ ਕੇ ਤੇ ਹੁਣ ਫੀਲਡਿੰਗ ਤੇ ਵਾਪਸ ਮੀਂਹ ਆ ਜਾਏਗਾ ਛੇਤੀ ਛੇਤੀ ਜੈਕਟਾਂ ਪਾ ਕੇ ਹੁਣ ਫੀਲਡਿੰਗ ਤੇ ਵਾਪਸ ਆ ਗਏ ਆਪਾਂ ਦੂਜਾ ਮੈਚ ਵੀ ਜਿੱਤ ਗਏ ਹੁਣ ਤੇ ਦੋਵੇਂ ਮੈਚ ਖੇਡੇ ਦੋਵੇਂ ਜਿੱਤ ਗਏ ਹੁਣ ਤੇ ਸਭ ਤੋਂ ਵਧੀਆ ਖੇਡਿਆ ਦੂਜੇ ਮੈਚ ਤੇ ਹੁਣ ਚੱਲੇ ਘਰ ਨੂੰ ਤੇ ਅੱਜ ਦੇ ਵਲੌਗ ਦੇ ਵਿੱਚ ਸਿਰਫ ਇੰਨਾ ਹੀ ਉਮੀਦ ਕਰਦਾ ਤੁਹਾਨੂੰ ਵਧੀਆ ਲੱਗਾ ਹੋਏਗਾ ਤੇ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਮਿਲਦੇ ਆ ਅਗਲੇ ਵਲੌਗ ਦੇ ਵਿੱਚ ਬਾਏ ਬਾਏ